जिन्ना भी पुत्तां दी खातर मैं सारी जवानी सारी उम्र गालती उन्होंने पालन पलोसन च, अज ओह मैनू दो रोटियां देण दी बजाए मैनू धक्के दे दे घरों कढ़ता। हुण मैं किथे जाऊंगी, मैनू कौन चलूगा? जेड़ा सहेड़ के लियाया सी, जिन्हें उमरां दे वादे करे सी, ओह भी मैनू छड्ड के भग गया भरी जवानी च, बगानी औरत दे मगर लग के सारा घर लुट के लै गया। मैनू दे गया ये दो जवाक पालन वास्ते, जिन्हां नू मैं पालिया पढ़ाया, अज उन्हां ने मैनू घरों कढ़ता। हुण मैं किथे जाऊंगी? हाय मैं बड़े बुढ़ी उम्र किथे जावां? इदू तां मैं किसे खूह खाते छाल मार के मर जा, मैं किधर जावां? रब्बा किसे दी लाद गंदी ना निकले। हाय रब्बा। मासी तू कहाँ बैठे रे? अरे रोई क्यों जानी है, की हो गया? और मैं की करा अपने कर्मों नु रो रही है। क्यों मासी, कर्मों नु की हो गया है जा? दास्ता दे, तू रोई क्यों जानी है? ई दस्सां तैनू सच नाल, जिन्ना दी खातर मैं सारी उम्र लोकां दे घर गोला धंधा कीता, जो ना पुत्तां ने मैनू धक्के दे दे घरों कढ़ता। कहिंदे तेरे घर विच कुछ नहीं, कोई थां नहीं हैगा तेरे लई, जिथे मर्जी जा, मर खप, साडे बनियो तू मर गई। मैं तैनू ही मिलन चलिया सी, उन्होंने चाहे तैनू कहता मर खप गई, पर कोई ना तू मेरे कोल चल। नहीं सतनाम, जिदों मैं उहदे ढिड्डों जम्मिया लई बोझ बन गई, मैं तेरे ते किवें बन जा बोझ होना? नहीं मासी तेनू बहवा, मेरे ते कोई बोझ नहीं बनना, तू मेरे नाल चल, रो ना। सतना मेरी किस्मत ही माड़ी है, देख तेनू पता है तेरा मासर भी मैनू छड के भग गया किसे बगानी औरत लई, उन्हां दोनों बच्चों नू मेरे कोले। मैनू मेरी किस्मत जिथे लै जू मैं भग जूंगी, मैं किसे कोई गुरु घर किसे होर नहीं तो कुछ खूह खाते छाल मार दू, पर मैं नहीं, नहीं, मासी, ए गल ना तू कह, तू मेरे कोले चल अपने घर दे विच, नाले तू मेरा सहारा बनेगी, मैं रोटी पानी ला के देवगी, मैनू आपां उत्थे रहांगे, आ जा चल मेरे नाल चल। मैं भी कल्ला सारे बाहर गए पिया। सोच ला सतनाम, कल नू तू भी ना मैनू धक्के दे के कढ़ दी करो। नहीं मासी मैं नहीं धक्के देने वाला, चल मासी उठ, चल मेरे नाल चल तू। मासी आईडी कोठी भी तेरी है, जो तेरे पुत सी ना मैं भी तेरा पुत हां, मैं इत्थे कल्ला, तू आ नाले मेनू रोटी ला के खवाई, नाले तू आप खाई, आ जा। बह जा मासी, अज तो यह घर तेरा है, पर मैं एक चीज देख ली दुनिया की, चार पुत आपकी मां नूं नहीं सामझ सकते, एक मां चार पुतां नूं सामझ सकती है। हाँ सतनाम, कल युग का समा पुत्ता,
जरूर मेरे कोई पालन पोषण च कमी रह गई सी जिहड़े मैनूं आह दिन देखणे पए। जे मैं भी उहनां दे प्यो वांगू उहनां नूं छड्ड के तुर जांदी अज सड़कां ते रोलणा सी, किसी कां कुत्तिआं ने भी नहीं सी पछाणना उहनां नूं, पर अज उह दिन मेरे ते आ गए। तू हुण दिल ना छोटा कर, तू उहनां नूं याद ना कर, तू आ तां खुशी खुशी इत्थे मेरे कोले रह। जिउंदा बसदा रह सतनाम, जिन्हें तू मैनूं सहारा दिता नहीं अज पता नहीं मैं किथे जाना सी। चल मासी दिल ते ना ला तू गल, मैं चाह बनाउणा, आ जा नाले ठंडा चाह पीने आपां। ਲੈ ਝਾੜੂ ਪੋਚੇ ਦਾ ਤਾਂ ਨਿਬੜ ਗਿਆ, ਦੋ ਮਿੰਟ ਆਰਾਮ ਕਰਕੇ ਅਸੀਂ ਨਹੀਂ ਸਿਆਪੇ ਨਿਬੜਦੇ ਹੈਗੇ, ਇੰਨੇ ਨੂੰ ਆ ਜਾਣਗੇ ਕਿਸੇ ਪਾਸੋਂ, ਚਾਹ ਦੀ ਘੁੱਟ ਮੰਗੂ ਕੋਈ ਕੁਛ ਮੰਗੂਗਾ। ਠੰਡੀ ਵਾਲੀ ਚੱਲ ਚਾਹ ਦੇਖਦੇ ਹਾਂ ਘੁੱਟਣ ਕੋਈ ਕੀ ਹੋਊਗਾ। ਇੱਧਰ ਕਿੱਧਰ ਚੱਲਿਆ ਹੋਣਾ, ਹੁਣ ਝਾੜੂ ਪੋਚਾ ਕਰਕੇ ਹਟੀ ਆ, ਮਾੜਾ ਸਿਆਪਾ ਕਰਕੇ ਹਟੀ ਆ। ਮੈਂ ਤਾਂ ਚਾਹ ਲੈਣ ਜਾਂਦਾ ਸੀ ਭਾਬੀ, ਮੈਂ ਪੋਚਿਆਂ ਨੂੰ ਦੱਸ ਕੀ ਕਰਨਾ ਤੇਰੇ ਨੂੰ। ਮੈਂ ਤਾਂ ਹੁਣ ਵਿਹਲੀ ਹੋਈ ਆ ਪੰਡ ਕੱਪੜੇ ਧੋ ਕੇ, ਸਾਰਾ ਦਿਨ ਚਾਹ ਚਾਹ ਕਰੀ ਜਾਂਦੇ, ਇੰਨੇ ਤੇਰਾ ਭਾਈ ਆ ਜੂਗਾ ਚਾਹ ਪੀਣਾ, ਮੈਂ ਕਿਹਨੂੰ ਕਿਹਨੂੰ ਮੁੱਕਣਾ ਬਣਾ ਕੇ ਦੇ ਦਿਆ ਕਰਾਂ। ਨਾਲੇ ਭਾਬੀ ਪੰਡ ਕੱਪੜੇ ਦੀ ਕਿਹੜਾ ਮੇਰੀ ਆ ਇਕੱਲਿਆਂ ਦੀ, ਮੇਰਾ ਤਾਂ ਇੱਕ ਅੱਧਾ ਹੀ ਹੁੰਦਾ ਉਹ ਚ, ਹੈਂ। ਨਾਲੇ ਤੂੰ ਕਿਹੜਾ ਮੇਰਾ ਫਰੀ ਦਾ ਕੰਮ ਕਰਦੀ ਆ, 3 ਕਿੱਲਿਆਂ ਨੂੰ ਕਰਦੀ ਆ। ਨਾ 3 ਕਿੱਲੇ ਤੇਰੇ ਦੀ ਗਏ, ਜਿਹੜਾ ਅਸੀਂ ਸਾਰਾ ਦਿਨ ਗੋਲਾ ਧੰਦਾ ਕਰਦੇ, ਤੇਰੇ ਰੋਟੀਆਂ ਤੇਰੀਆਂ ਪਕਾ ਕੇ ਦਿੰਦੇ, ਕੱਪੜੇ ਤੇਰੇ ਧੋਨੇ ਆ, ਉਹ ਕੋਈ ਤੈਨੂੰ ਹੈ ਹੀ ਨਹੀਂ ਵੀ ਇਹ ਸਾਡਾ ਕੰਮ ਕਰਦੇ ਨੇ।
ना जे ही जे करतूता दा मालिक है ताही दा छड़ा बलंग फरदा है तैनू किसे ने कुड़ी नहीं दित्ती हैगी मारदा गल्ला भाभी तू आ छड़े मलंद वाली गल की कहती जे मैं कोई कंडे बीजते ना सोनू चुगने औखे हो जांगे फिर झाकोगे तहां टहां आ तू की अक बीजेगा की कही जन्ना है गल्ला नहीं तू मैं अक बीजूंगा केड़ा अक बीजेगा मैनू आए दस भाभी सब कुछ हो जांदा मेरे डोले भी आउंदे सी रिश्ते भी आउंदे सी तू नहीं हुण दित्ता मेरी जमीन दे लालच नूं हुण तू मार दिया ना वड्डियां वड्डियां गल्लां जे मेरा रिश्ता होया हुंदा अज नूं मेरे भी एडे एडे जवाक हुंदे अच्छा मैं तेरे रिश्ते दे कद्दण पानियां मारियां सीगियां कद्दण तैनूं साला कंचर कोई रुपया फड़ाउणा आउंदा सीगा तैनूं छड़े मलंग नूं तां ऊई नहीं कोई देखणा आउंदा सीगा वी मैं पानियां मारतीआं उस टाइम जाके नाले तूं छड़ा मलंग बनूं गुजाना पर तिन्न किलिआं दा मालक आ मैं अद्धा मेरा इस घर च अच्छा तेरे तीन किले मैं की चटने ने ला ला जा तीन किले जिधर लैके जाने ने मैथो नहीं तेरे स्यापे होंगे रोजर तेरे स्यापे करके हो नहीं तेनू याद तीन किले तेनू देख गए आ लड़ाई कर नू बथेरी आ चाह कर दंदी उदों हुन नू तां घट मैथो नहीं हुंदा तेरा मुकना करके पी रहा जेकर मैं कहना चाह करदी मारी 100-100 पौड़ियां चढ़दियां तू आहो मैं पौड़ियां चढ़दे तू पौड़ियां नहीं चढ़दा घंटा हो गया इत्थे मेरे नाल दुध लाए नू ਉਹ ਤਾਂ ਤੈਨੂੰ ਕੋਈ ਕੰਮ ਨਹੀਂ ਆਖਾ ਸਾਰਾ ਦਿਨ ਮੰਜੇ ਤੇ ਮੋਟੀ ਹੋਈ ਜਾਂਦੀ ਆ ਬੈਠੀ ਰਹਿੰਦੀ ਆ ਮੌਜ ਨਾਲ ਇੱਥੇ ਦੋ ਕੰਮ ਨਹੀਂ ਕਰ ਸਕਦੀ ਘੁੱਟ ਚਾਹ ਦੀ ਬਣਾ ਦਿੰਦੀ ਤੇਰਾ ਖਾਣੀ ਆ ਆਪਦਾ ਖਾਣੀ ਆ ਵੱਡਾ ਆ ਖਾਣ ਵਾਲਾ ਸਤਨਾਮ ਭਾਈ ਫੇਰ ਆ ਗਿਆ ਹਾਂਜੀ ਭਾਈ ਸਤਨਾਮ ਹੈ ਨਹੀਂ ਉਹ ਤਾਂ ਹੈ ਨਹੀਂ ਜੀ ਘਰੇ ਅੱਛਾ ਸਤਨਾਮ ਨੂੰ ਸੁਨੇਹਾ ਲਾ ਦਿਓ ਵੀ ਅਵਤਾਰ ਆਇਆ ਸੀਗਾ अरे मन च मेरे बार बार ख्याल यही क्यों आई जांदा पता नहीं कौन है की रिश्ता होया इहदा मेरे नाल चल पुछू सतनाम नूं जरूर मैं हुण बड़ा अचंभे च यार
वसीला वसीला बना दिंदा। चल बहाने नाल नाले तेरा इत्थे रोटी वधिया पक जांदी टाइम नाल, नहीं अगे तू हथ फूकदा रहिंदा सीगा। चल नाले तैनू सुख हो गया, नाले बेचारी दी उहदी जिंदगी लंघ जू। हाँ चाचा हुण गल इह वी आ, अगे पिछे भी कोई है नहीं, फिर कल्ला बंदा जाऊ भी कित्थे। हाँ इह तां हैगा। ਬਹੁਤ ਤਰ੍ਹਾਂ ਦੀ ਦੁਨੀਆ, ਇਹ ਤਾਂ ਚੰਗੇ ਨੂੰ ਵੀ ਮਾੜਾ ਬਣਾ ਦਿੰਦੇ ਆ। ਇਹਨਾਂ ਦੇ ਤਾਂ ਦੋ ਦੋ ਦੰਦੇ ਚੱਲਦੇ ਆ, ਇਹ ਤਾਂ ਚੰਗੇ ਨੂੰ ਵੀ ਚੰਗਾ ਨਹੀਂ ਕਹਿ ਸਕਦੇ। ਤੂੰ ਇਹਨਾਂ ਦੀ ਲੋਕਾਂ ਦੀ ਪਰਵਾਹ ਨਾ ਕਰ, ਕੁੱਤੇ ਭੌਂਕਦੇ ਹੁੰਦੇ ਆ। ਸਤਨਾਮ ਚਾਹੇ ਕੁਛ ਵੀ ਆ, ਸਮਾਜ ਦੀ ਵੀ ਆਪਾਂ ਨੂੰ ਇਲਾਜ ਰੱਖਣੀ ਪੈਂਦੀ ਹੈਗੀ, ਠੀਕ ਆ। ਤਾਂ ਕਰਕੇ ਮੈਂ ਤਾਂ ਸਮਾਜ ਤੋਂ ਬਾਹਲਾ ਡਰ ਲੱਗਦਾ ਇਹ, ਵੀ ਸਮਾਜ ਕੀ ਕਹੂਗਾ, ਵੀ ਆਹ ਇਹਦੀ ਉਮਰ ਆ ਕੋਈ ਵਿਆਹ ਕਰਾਉਣ ਦੀ। ਸਮਾਜ ਦੀਆਂ ਗੱਲਾਂ ਦੀ ਪਰਵਾਹ ਚਾਚਾ ਉਹ ਬੰਦੇ ਨੂੰ ਕਰਨੀ ਪੈਂਦੀ ਹੈ ਜਿਹਨੇ ਚੋਰੀਆਂ ਕਰਨੀਆਂ, ਕੋਈ ਨਸ਼ੇ ਪੱਤੇ ਵੇਚਣੇ ਕਰਨੇ ਆ, ਠੱਗੀਆਂ ਮਾਰਨੀਆਂ, ਉਹਨਾਂ ਨੂੰ ਪਰਵਾਹ ਹੁੰਦੀ ਹੈ।
ਸਪਨਾ ਨੂੰ ਸੋਚ ਕੇ ਦੇਖ ਕਿਤੇ ਤੈਨੂੰ ਵੀ ਤੇਰੇ ਮੈਂ ਬੋਝ ਲੱਗਣ ਲੱਗ ਗਈ ਮੈਨੂੰ ਬੋਝ ਵਾਲੀ ਗੱਲ ਕੋਈ ਨਹੀਂ ਮਾਸੀ ਇਹਦੇ ਵਿੱਚ ਮੈਂ ਇੱਕ ਤੇਰੇ ਭਲੇ ਲਈ ਸੋਚਦਾ ਇਹਦੇ ਵਿੱਚ ਕੀ ਭਲਾ ਸਤਨਾਮ ਆ ਉਮਰੇ ਵਿਆਹ ਸੋਚਣਾ ਵੀ ਪਾਪ ਹੈ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ ਵਿਆਹ ਦੀ ਕੀ ਉਮਰ ਹੁੰਦੀ ਹੈ ਕੋਈ ਮਾਸੀ ਮੈਂ ਤਾਂ ਇਹ ਸੋਚਿਆ ਵੀ ਜਿਹੜੀ ਤੇਰੀ ਜ਼ਿੰਦਗੀ ਰਹਿੰਦੀ ਜ਼ਿੰਦਗੀ ਹੈ ਸੌਖੀ ਲੰਘ ਜੇ ਕਿੰਨਾ ਚਿਰ ਦੂ ਝੋਰਿਆਂ ਚ ਪਈ ਰਹੇਗੀ ਸਤਨਾਮ ਤੂੰ ਬੋਲਣ ਤੋਂ ਪਹਿਲਾਂ ਇਹ ਸੋਚਿਆ ਵੀ ਲੋਕ ਕੀ ਕਹਿਣਗੇ ਮੇਰੇ ਮੁੰਡੇ ਕੀ ਕਹਿਣਗੇ ਉਹਨਾਂ ਦੀ ਕੀ ਇੱਜ਼ਤ ਰਹਿ ਜੂਗੀ ਮੈਂ ਆਹ ਕੰਮ ਕਰਦੀ ਸੋਹਣੀ ਲੱਗਦੀ ਹਾਂ ਅੱਛਾ ਮਾਸੀ ਉਹਦੇ ਤੇਰੇ ਮੁੰਡਿਆਂ ਨੂੰ ਸ਼ਰਮ ਨਾ ਆਈ ਉਹਦੇ ਉਹਨਾਂ ਦੀ ਇੱਜ਼ਤ ਨਾ ਰੁਲੀ ਜਿੱਦਾਂ ਤੈਨੂੰ ਧੱਕੇ ਮਾਰ ਕੇ ਉਹਨਾਂ ਨੇ ਘਰੋਂ ਕੱਢਿਆ ਉਹਦੇ ਉਹਨਾਂ ਦੀ ਇੱਜ਼ਤ ਕਿੱਥੇ ਸੀ ਵੱਡੇ ਸੂਰਮਿਆਂ ਦੀ ਚਲ ਮੈਂ ਉਹਨਾਂ ਦੀ ਇੱਜ਼ਤ ਬਾਰੇ ਨਹੀਂ ਸੋਚਦੀ ਮੈਂ ਤਾਂ ਸਮਾਜ ਚ ਰਹਿਣਾ ਕੀ ਲੋਕ ਮੈਨੂੰ ਟੀਚਰਾਂ ਕਰਿਆ ਕਰਨਗੇ ਕਿ ਬੁੱਢੀ ਉਮਰੇ ਕੀ ਇਹਨੇ ਚੰਦ ਚਾੜਿਆ ਬੁੱਢੀ ਉਮਰ ਚ ਵਿਆਹ ਕਰਾਉਂਦੇ ਸੋਹਣੇ ਲੱਗਦੇ ਆ ਉਹਦੀ ਉਮਰ ਦੇਖੀ ਨਾਲੇ ਮੇਰੀ ਉਮਰ ਇਸ ਉਮਰਾਂ ਚ ਵਿਆਹ ਹੁੰਦੇ ਹੁੰਦੇ ਨੇਗੇ ਅੱਜ ਕੱਲ ਦੀ ਉਮਰ ਚ ਤਾਂ ਪੋਤਿਆਂ ਦੇ ਵਿਆਹ ਹੁੰਦੇ ਨੇਗੇ ਫਿਰ ਰੁਲ ਕੇ ਮਰੇਗੀ ਕੋਈ ਫਾਇਦਾ ਨੀ ਗੱਲ ਦਾ ਕਿੱਥੇ ਜਾਵੇਗੀ ਜਿੱਥੇ ਮੈਨੂੰ ਮੇਰਾ ਰੱਬ ਲੈ ਜੂਗਾ ਮੈਂ ਵਗ ਜੂੰਗੀ ਪਰ ਆਹ ਕੰਮ ਨੀ ਇਸ ਉਮਰ ਚ ਵਿਆਹ ਕਰਾਉਂਦੇ ਸੋਹਣੇ ਨੀ ਲੱਗਦੇ ਸਤਨਾਮ ਤੂੰ ਮੇਰੀ ਗੱਲ ਮੰਨ ਲਾ ਮਾਸੀ ਮੈਂ ਤੈਨੂੰ ਉਹੀ ਵਾਰ ਵਾਰ ਗੱਲ ਕਹਿ ਰਿਹਾ ਤੂੰ ਬਾਅਦ ਚ ਮੇਰੀ ਗੱਲ ਨੂੰ ਸੋਚ ਕੇ ਪਛਤਾਏਗੀ ਹੁਣ ਵੇਲੇ ਮੰਨ ਲੈ ਇਸ ਗੱਲ ਨੂੰ ਮੇਰੀ ਸਤਨਾਮ ਸੋਚ ਲੋਕ ਕੀ ਕਹਿਣਗੇ ਸਮਾਜ ਕੀ ਕਹੂ ਜਿਹਦੇ ਵਿੱਚ ਅਸੀਂ ਰਹਿਣਾ ਗਾ ਸਮਾਜ ਦੇ ਵਿੱਚ ਬੜੀਆਂ ਗੱਲਾਂ ਨੇ ਤਾਨੇ ਮਿਹਣੇ ਬੜੀਆਂ ਗਲਤ ਗੱਲਾਂ ਨੇ ਜਿਨ੍ਹਾਂ ਦੇ ਮਿਹਣੇ ਹੁੰਦੇ ਆ ਇਹ ਗੱਲ ਦਾ ਕੀ ਮਿਹਣਾ ਤੂੰ ਆਪਦੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ ਪਹਿਲਾਂ ਮੇਰੇ ਮਾਸੜਾਂ ਨੇ ਨੀ ਕੀਤੀ ਜਾ ਕੇ ਕੀ ਪਤਾ ਕਿੱਥੇ ਰਹਿ ਰਿਹਾ ਉਹ ਵੀ ਆਪਦੀ ਚੰਗੀ ਜ਼ਿੰਦਗੀ ਜਿਉਂ ਰਿਹਾ ਹੋਊਗਾ ਤੂੰ ਨੀ ਜਿਉਂ ਸਕਦੀ ਤੇਰੇ ਕੋਲ ਅਧਿਕਾਰ ਨੀ ਕੋਈ ਸਤਨਾਮ ਗੱਲ ਤਾਂ ਤੇਰੀ ਠੀਕ ਆ ਮੈਨੂੰ ਵੀ ਆਪਦੀ ਜ਼ਿੰਦਗੀ ਦੇ ਫੈਸਲੇ ਲੈਣ ਦਾ ਹੱਕ ਹੈਗਾ ਫਿਰ ਤੂੰ ਡਰ ਕੇ ਕਿਸ ਗੱਲ ਤੋਂ ਰਹੀ ਆ ਇਹਨਾਂ ਲੋਕਾਂ ਤੋਂ ਡਰ ਲੱਗਦਾ ਸਤਨਾਮ ਇਹ ਚੰਗੇ ਨੂੰ ਵੀ ਮਾੜਾ ਤੇ ਮਾੜੇ ਨੂੰ ਤਾਂ ਮਾੜਾ ਕਹਿਣਾ ਹੀ ਕਹਿਣਾ ਇਹਨਾਂ ਨੂੰ ਗੱਲਾਂ ਕਰਨ ਦਾ ਮੌਕਾ ਮਿਲ ਜੂਗਾ ਇਹਨਾਂ ਲੋਕਾਂ ਦੀ ਪਰਵਾਹ ਕਰਨੀ ਛੱਡ ਦੇ ਮਾਸੀ ਇਹਨਾਂ ਲੋਕਾਂ ਦਾ ਕੋਈ ਹੱਲ ਨਹੀਂ ਹੈ ਚੱਲ ਫਿਰ ਤੂੰ ਦੇਖ ਲੈ ਸਤਨਾਮ ਜਿਵੇਂ ਤੈਨੂੰ ਠੀਕ ਲੱਗਦਾ ਮੈਂ ਤੇਰਾ ਭਲਾ ਹੀ ਕਰ ਸਕਦਾ ਮੈਂ ਤੇਰੇ ਬਾਰੇ ਕੁਝ ਮਾੜਾ ਨਹੀਂ ਸੋਚ ਸਕਦਾ ਮਾੜਾ ਤਾਂ ਨਹੀਂ ਸੋਚਦਾ ਸਤਨਾਮ ਪਰ ਜੋ ਦੁਨੀਆ ਬਾਰੇ ਸੋਚਦੇ ਆ ਨਾ ਸਮਾਜ ਵਿੱਚ ਜਿੱਥੇ ਰਹਿਣਾ ਆਪਾਂ ਉਹਨਾਂ ਬਾਰੇ ਸੋਚਦੇ ਆ ਮੈਂ ਇਹ ਗੱਲਾਂ ਨੂੰ ਨਾ ਬਹੁਤ ਟਾਈਮ ਦਾ ਦਿਮਾਗ ਸੋਚੀਆਂ ਵੀ ਉਹ ਵੀ ਇਕੱਲਾ ਉਹਦਾ ਵੀ ਬਹੁਤ ਔਖਾ ਹੈ ਜਦੋਂ ਮੈਂ ਉਹਨਾਂ ਦੇ ਘਰੇ ਜਾਂਦਾ ਉਹਦੀ ਇੱਕ ਭਰਜਾਈ ਆ ਲਾਲਚਣ ਇੰਨੀ ਆ ਉਹਨੂੰ ਬਹੁਤ ਤੰਗ ਕਰਦੀ ਆ ਉਹ ਸਿਰਫ ਉਹ ਇੱਕ ਉਹਦੀ ਜ਼ਮੀਨ ਜਾਇਦਾਦ ਉਹਦੇ ਕੋਲੇ 3 ਕਿੱਲੇ ਪੈਲੀ ਦੇ ਆ 30 ਲੱਖ ਦਾ ਕਿੱਲਾ ਕਰੋੜ ਦੀ ਪੈਲੀ ਆ ਉਹਦੇ ਕੋਲੇ ਉਹਨੂੰ ਫਿਰ ਵੀ ਠੋਕਰਾਂ ਖਾਣੀਆਂ ਪੈ ਰਹੀਆਂ ਇੱਕ ਰੋਟੀ ਪਿੱਛੇ ਬਸ ਦੱਸਣਾ ਕੀ ਆ ਮਾਸੀ ਹੁਣ ਗੱਲ ਇਹ ਤੈਅ ਹੈ ਜਦੋਂ ਲੋਕਾਂ ਨੂੰ ਮੇਰੀ ਪਰਵਾਹ ਨੀ ਤਾਂ ਫਿਰ ਮੈਂ ਵੀ ਲੋਕਾਂ ਦੀ ਪਰਵਾਹ ਕਿਉਂ ਕਰਾਂ ਸਤਨਾਮ ਨੂੰ ਕਹਿ ਦੂੰਗੀ ਕਿ ਉਹ ਗੱਲ ਕਰ ਲੇ ਮੱਝਾਂ ਦਾ ਵੀ ਨੇੜੇ ਦੇਖਦੀ ਸਤਨਾਮ ਕੀ ਗੱਲ ਮਾਸੀ ਜਿਹੜੀ ਮੈਂ ਤੈਨੂੰ ਕੱਲ ਗੱਲ ਕਹੀ ਸੀ ਉਹਦੇ ਵੇਲੇ ਵਿਚਾਰ ਲਿਆ ਸੋਚ ਲਿਆ ਕੋਈ ਨਾ ਸਤਨਾਮ ਸੋਚ ਤਾਂ ਲਿਆ ਪਰ ਹਜੇ ਤੈਨੂੰ ਇੰਨੀ ਕੀ ਕਾਹਲ ਆ ਗਈ ਹਜੇ ਕਿਹੜਾ ਤੂੰ ਬਾਹਰ ਹੁਣੇ ਜਹਾਜ਼ ਚੜੀ ਜਾਣਾਗਾ ਜਦੋਂ ਜਾਏਗਾ ਉਦੋਂ ਸੋਚ ਲਾਂਗੇ ਗੱਲ ਮਾਸੀ ਜਹਾਜ਼ ਚੜ੍ਹਦੀ ਨੀ ਕੱਲ ਮੈਂ ਗੱਲ ਕਰਤੀ ਸੀ ਉਹਨਾਂ ਦੇ ਘਰ ਤੱਕ ਗੱਲ ਪਹੁੰਚ ਗਈ ਹੋਣੀ ਆ ਉਹਦੀ ਭਰਜਾਈ ਤੇ ਉਹਦਾ ਭਰਾ ਫਿਰ ਕੱਲ ਉਹਨੂੰ ਮਕਰਾ ਦੇਣਗੇ ਹੁਣ ਉਹ ਮੇਰਾ ਮਨਾਇਆ ਹੋਇਆ ਚੱਲ ਦੇਖ ਲੈ ਸਤਨਾਮ ਜਿਵੇਂ ਤੈਨੂੰ ਠੀਕ ਲੱਗਦਾ ਮੈਂ ਤਾਂ ਮਾਸੀ ਸੋਚ ਲਿਆ ਮੈਂ ਤਾਂ ਬੰਦਿਆਂ ਨੂੰ ਵੀ ਕਹੀ ਬੈਠਾਂਗਾ ਗੁਰੂ ਘਰ ਜਾ ਕੇ 4 ਲਾਵਾਂ ਹੁੱਡੀਆਂ ਦਵਾ ਕੇ ਤੈਨੂੰ ਘਰੇ ਛੱਡ ਆਵਾਂ ਚੱਲ ਦੇਖ ਲੈ ਸਤਨਾਮ ਜਿਵੇਂ ਤੈਨੂੰ ਠੀਕ ਲੱਗਦਾ ਚੱਲ ਤੂੰ ਤਿਆਰੀ ਕਰ ਮੈਂ ਉਹਨਾਂ ਨੂੰ ਕਹਿਣਾ ਚੰਗਾ
ਲੈ ਵੀ ਚਾਚਾ ਤੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੇ ਕਾਰਜ ਵਧੀਆ ਹੋ ਗਏ ਹੁਣ ਤੁਸੀਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ ਚਲੋ ਹੁਣ ਆਪਾਂ ਘਰ ਨੂੰ ਚੱਲਦੇ ਹਾਂ ਤੁਹਾਨੂੰ ਮੈਂ ਘਰ ਤੱਕ ਛੱਡ ਆਵਾਂ ਹਾਂ ਆ ਜਾ ਚਲੋ ਸਰ ਆ ਕੌਣ ਆ ਬੇ ਵਿਆਹ ਕਰਾ ਲਿਆ ਭਾਬੀ ਮੈਂ ਤੂੰ ਮੈਨੂੰ ਕਹਿੰਦੀ ਰਹੀ ਨਾ ਸੜਾ ਮਲੰਗ ਮੈਂ ਤੈਨੂੰ ਕਿਹਾ ਸੀ ਵੀ ਜੇ ਮੈਂ ਕੰਡੇ ਵੀ ਤੇ ਸੋਨੂੰ ਚੁਗਣੇ ਔਖੇ ਹੋ ਜਾਣਗੇ ਹੁਣ ਹੁੰਨੀ ਔਖੀ ਭਾਰੀ ਜੀ ਤੂੰ ਹਾਏ ਬੇ ਮਾੜੀ ਮੋਟੀ ਦਾ ਸ਼ਰਮ ਮੰਨਦਾ ਕਿਸੇ ਦੀ ਦਾ ਮੰਨਦਾ ਭਾਈ ਦੀ ਮੰਨਦਾ ਭਤੀਜਾਂ ਦੀ ਮੰਨਦਾ ਜਾਂ ਕਿਸੇ ਕੰਜਰ ਰਿਸ਼ਤੇਦਾਰ ਦੀ ਮੰਨਦਾ ਤਾਂ ਜਮੀ ਸ਼ਰਮ ਲਾਤੀ ਇਹ ਤੇ ਸ਼ਰਮ ਵਾਲੀ ਕੀ ਗੱਲ ਆ ਅਸੀਂ ਕੀ ਕੋਈ ਗਲਤ ਗੱਲ ਕੀਤੀ ਆ ਵਿਆਹ ਕਰਾਇਆ ਅਸੀਂ ਆਪਦੀ ਜ਼ਿੰਦਗੀ ਦਾ ਫੈਸਲਾ ਆਪ ਲੈਤਾ ਹਾਏ ਵੇ ਮਾੜੀ ਮੋਟੀ ਸ਼ਰਮ ਮੰਨ ਲੈਂਦਾ ਲੋਕ ਤਾਂ ਮੈਨੂੰ ਮੇਣੇ ਮਾਰ ਮਾਰ ਕੇ ਮਾਰ ਦੇਣਗੇ ਸਤਨਾਮ ਤੂੰ ਸਿਆਣਾ ਬੈਣਾ ਦੀ ਤੂੰ ਤੇਰੇ ਚਾਚੇ ਨੂੰ ਕਿਉਂ ਨਹੀਂ ਸਮਝਾਇਆ ਉਹ ਮੈਂ ਕੀ ਸਮਝਾਵਾਂ ਮਾਸੀ ਜਦੋਂ ਮੈਂ ਇੱਥੇ ਘਰੇ ਹੋਣਾ ਤੂੰ ਤਾਂ ਇਹਦੇ ਨਾਲ ਪਤਕਲੇ ਸਬਿੱਡੀ ਰੱਖਦੀਆਂ ਰੋਟੀ ਮੇਰੇ ਕੋਲੇ ਖਾਂਦਾ ਕਦੇ ਕਦੇ ਜਾ ਕੇ ਚਾਹ ਪਾਣੀ ਮੇਰੇ ਕੋਲੇ ਪੀਂਦਾ ਦੁੱਖ ਮੇਰੇ ਕੋਲੇ ਰੋਂਦਾ ਇਹ ਕਿੱਥੇ ਜਾਵੇ ਕਿਹਨੇ ਆਪਦਾ ਪਰਿਵਾਰ ਘਰ ਬਸਾਉਣਾ ਬੇ ਮਾੜਾ ਮੋਟਾ ਲੜਦੀ ਕਹਿੰਦਾ ਨਹੀਂ ਸੀ ਵੀ ਘਰੋਂ ਕੱਢਦੀ ਸੀਗੀ ਵੀ ਤੂੰ ਐਡਾ ਕਾਹਨ ਕਰਕੇ ਬਹਿ ਜੇ ਅਧਿਕਾਰ ਆ ਸਭ ਨੂੰ ਆਪੋ ਆਪਦੀ ਜ਼ਿੰਦਗੀ ਜਿਉਣ ਦਾ ਇਹ ਵੀ ਘਰ ਦਾ ਮਾਲਕ ਆ ਮੈਂ ਆਪਦੀ ਜ਼ਿੰਦਗੀ ਦਾ ਫੈਸਲਾ ਆਪ ਲੈਤਾ ਤੂੰ ਇਹਦੇ ਗੱਲ ਵਿੱਚ ਸਤਨਾਮ ਨੂੰ ਨਾ ਕੁਛ ਕਹਿ ਅਸੀਂ ਵੀ ਆਪਦੀ ਜ਼ਿੰਦਗੀ ਦੇ ਫੈਸਲੇ ਲਏ ਨੇ ਦੇਖੂਗੀ ਜਦੋਂ ਮਾਲ ਪੂਰੇ ਪਕਾ ਪਕਾ ਕੇ ਖਵਾਇਆ ਕਰੂਗੀ ਤੈਨੂੰ ਹਾਂ ਫਿਰ ਮੇਰੀ ਦੇਹੀ ਘਟਣੀ ਤੁਸੀਂ ਨਾ ਸੰਗਿਓ ਹਾਂ ਸ਼ਰਮ ਨਹੀਂ ਮੰਨੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹਰੇਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਡੀ ਟੀਮ ਦੀ ਹੌਸਲਾ ਅਫਜ਼ਾਈ ਹੁੰਦੀ ਹੈ ਇਹਦੇ ਨਾਲ ਸਾਡੀ ਟੀਮ ਵੱਲੋਂ ਇਸ ਵੀਡੀਓ ਦੇ ਵਿੱਚ ਇਹੀ ਮੈਸੇਜ ਦਿੱਤਾ ਗਿਆ ਵੀ ਸਾਡੇ ਸਮਾਜ ਦੇ ਵਿੱਚ ਕਈ ਭੈਣਾਂ ਨੂੰ ਉਹਨਾਂ ਦੇ ਘਰ ਵਾਲੇ ਛੱਡ ਕੇ ਸਦਾ ਲਈ ਚਲੇ ਜਾਂਦੇ ਨੇ ਜਾਂ ਹੋਰ ਔਰਤਾਂ ਨਾਲ ਵਿਆਹ ਕਰਵਾ ਕੇ ਬਾਹਰ ਕਿਤੇ ਰਹਿਣ ਲੱਗ ਜਾਂਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਪ੍ਰੋਬਲਮ ਆਉਂਦੀ ਆ ਤਾਂ ਭੈਣਾਂ ਆਪਣੀ ਜ਼ਿੰਦਗੀ ਸਾਰੀ ਉਸੇ ਤਰ੍ਹਾਂ ਹੀ ਨਰਕ ਭਰੀ ਬਤੀਤ ਕਰ ਲੈਂਦੀਆਂ ਨੇ ਕਈ ਭੈਣਾਂ ਹੁੰਦੀਆਂ ਨੇ ਜਿਹੜੀਆਂ ਮੌਕੇ ਤੇ ਸਹੀ ਡਿਸੀਜਨ ਲੈ ਕੇ ਹੋਰ ਕਿਤੇ ਆਪਣੀ ਜ਼ਿੰਦਗੀ ਬਸਰ ਕਰ ਲੈਂਦੀਆਂ ਨੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਲੈਂਦੀਆਂ ਨੇ ਪਰ ਜ਼ਿਆਦਾਤਰ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਸਾਡੇ ਸਮਾਜ ਤੋਂ ਜਾਂ ਆਪਣੇ ਰਿਸ਼ਤੇਦਾਰਾਂ ਦੇ ਤਾਨੇ ਮਿਹਣਿਆਂ ਤੋਂ ਡਰਦੀਆਂ ਆਪਣੀ ਇਸ ਤਰ੍ਹਾਂ ਨਰਕ ਜ਼ਿੰਦਗੀ ਬਣਾ ਲੈਂਦੀਆਂ ਨੇ ਵੀ ਉਹ ਦੁਬਾਰਾ ਜ਼ਿੰਦਗੀ ਦੇ ਵਿੱਚ ਆਪਣੀ ਵਿਆਹ ਨਹੀਂ ਕਰਵਾਉਂਦੀਆਂ ਜੇ ਸਾਡੇ ਸਮਾਜ ਦੇ ਵਿੱਚ ਜੇ ਮਰਦ ਭਾਵੇਂ 3 ਵਿਆਹ ਕਰਵਾ ਲਏ ਉਹਨੂੰ ਕੋਈ ਕੁਛ ਨਹੀਂ ਬੋਲਦਾ ਜੇ ਔਰਤ ਦੁਬਾਰਾ ਵਿਆਹ ਕਰਾ ਲਏ ਤਾਂ ਉਹਨੂੰ ਬਹੁਤ ਤਾਨੇ ਮਿਹਣੇ ਸੁਣਨੇ ਪੈਂਦੇ ਨੇ ਇਸ ਲਈ ਮੇਰੀ ਬੀਬੀਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਬੀਬੀ ਨਾਲ ਵੀ ਇਹੋ ਜਿਹੀ ਕੋਈ ਅਣਹੋਣੀ ਘਟਨਾ ਹੁੰਦੀ ਆ ਤਾਂ ਉਹਨੂੰ ਆਪਣੀ ਜ਼ਿੰਦਗੀ ਜਿਉਣ ਦਾ ਪੂਰਾ ਅਧਿਕਾਰ ਆ ਹੱਕ ਆ ਉਹਨੂੰ ਵੀ ਜ਼ਿੰਦਗੀ ਜਿਉਣ ਦਾ ਵੀ ਉਹਨੂੰ ਆਪਣਾ ਫੈਸਲਾ ਲੈ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਵੇ ਖੁਸ਼ ਰਹੇ ਇਹੀ ਸਾਡੀ ਟੀਮ ਵੱਲੋਂ ਮੈਸੇਜ ਆ ਸਾਡੇ ਚੈਨਲ ਦਾ ਨਾਮ ਆ ਮਾਸਟਰ ਖੁੱਡੀ